देख रहे हो रोजाना लोकनाल टीवी का स्पैशल प्रोग्राम खबर सवेरे तुहाडे नाल आ गुरप्रीत सिंह चट्ठा चर्चा करांगे हुण तक दीआं वड्डीआं ते सियासी खबरां नूं लै के। सब तो पहला गल करांगे जिस तरीके दे नाल रूस दे वल्लों यूक्रेन ते लगातार हमले किए जा रहे ने ते उस तो बाद किस तरह दीआं हुण स्थितियां नजर आ रहीआं ने ते आखिर इस तो बाद की प्रभाव है जिहड़ा दूजे देशां ते पैंदा नजर आएगा ते खास तौर ते भारत उत्ते इसका किन्ना कु आर्थिक तौर ते प्रभाव पैंदा नजर आएगा जां होर तरीकिआं ਦੇ ਨਾਲ ਇਸ ਨੂੰ ਲੈ ਕੇ ਚਰਚਾ ਕਰਾਂਗੇ ਤੇ ਨਾਲ ਹੀ ਗੱਲਬਾਤ ਕਰਾਂਗੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਵਿਧਾਨ ਸਭਾ ਚੋਣਾਂ ਹੋ ਕੇ ਹਟੀਆਂ ਨੇ ਤੇ 10 ਮਾਰਚ ਨੂੰ ਨਤੀਜੇ ਆਉਣਗੇ ਇਹਨਾਂ ਚੋਣਾਂ ਦੇ ਤਾਂ ਉੱਥੇ ਹੀ ਆਮ ਆਦਮੀ ਪਾਰਟੀ ਤੇ ਕਾਂਗਰਸ ਹੈ ਜਿਹੜੀ ਉਸ ਦੀਆਂ ਮੁਸ਼ਕਲਾਂ ਕਿੰਨੀਆਂ ਕੁ ਵਧਦੀਆਂ ਨਜ਼ਰ ਆ ਰਹੀਆਂ ਨੇ ਜਿਸ ਤਰੀਕੇ ਦੇ ਨਾਲ ਭਾਜਪਾ ਦੇ ਵੱਲੋਂ ਵੱਡੇ ਬਿਆਨ ਦਿੱਤੇ ਜਾ ਰਹੇ ਨੇ ਵੱਡਾ ਦਾਵਾ ਕੀਤਾ ਜਾ ਰਿਹਾ ਹੈ ਗੱਠਜੋੜ ਨੂੰ ਲੈ ਕੇ ਤਾਂ ਇਸ ਤੇ ਵੀ ਚਰਚਾ ਕਰਾਂਗੇ ਤੇ ਆਖਰ 10 ਮਾਰਚ ਤੋਂ ਬਾਅਦ ਕੀ ਸਥਿਤੀਆਂ ਬਣਦੀਆਂ ਨੇ ਤੇ ਆਖਰ ਇਹਨਾਂ ਪਾਰਟੀਆਂ ਨੂੰ ਕਿੰਨਾ ਕੁ ਨੁਕਸਾਨ ਹੋ ਸਕਦਾ ਹੈ ਤੇ ਭਾਜਪਾ ਨੂੰ ਕਿੰਨਾ ਕੁ ਫਾਇਦਾ ਹੋ ਸਕਦਾ ਹੈ ਤੇ ਨਾਲ ਹੀ ਗੱਲਬਾਤ ਕਰਾਂਗੇ ਬੀਬੀਐਮਪੀ ਨੂੰ ਬੀਬੀਐਮਪੀ ਦੇ ਵਿੱਚ ਜਿਹੜੇ ਨਿਯਮਾਂ 'ਚ ਬਦਲਾਅ ਕੀਤਾ ਗਿਆ ਹੈ ਉਸ ਨੂੰ ਲੈ ਕੇ ਲਗਾਤਾਰ ਪੰਜਾਬ ਦੀ ਸਿਆਸਤ ਪੱਕੀ ਹੋਈ ਹੈ ਤੇ ਜਿਹੜਾ ਲਗਾਤਾਰ ਕੇਂਦਰ ਤੇ ਹਮਲੇ ਬੋਲੇ ਜਾ ਰਹੇ ਨੇ ਆਖਰ ਇਸ ਦਾ ਪੰਜਾਬ ਜਾਂ ਹਰਿਆਣਾ ਨੂੰ ਕਿੰਨਾ ਕੁ ਨੁਕਸਾਨ ਹੁੰਦਾ ਨਜ਼ਰ ਆਏਗਾ ਇਸ ਤੇ ਵੀ ਚਰਚਾ ਕਰਾਂਗੇ ਤੇ ਨਾਲ ਹੀ ਗੱਲ ਕਰਾਂਗੇ ਸਿੱਧੂ ਮੂਸੇਵਾਲਾ ਦੀ ਪੰਜਾਬੀ ਗਾਇਕ ਤੇ ਮਾਨਸਾ ਤੋਂ ਕਾਂਗਰਸ ਦੇ ਉਮੀਦਵਾਰ ਸਿੱਧੂ ਮੂਸੇਵਾਲਾ ਦੇ ਇੱਕ ਵਾਰ ਫਿਰ ਤੋਂ ਮੁਸ਼ਕਲਾਂ ਬਦਲ ਲੱਗੀਆਂ ਨੇ ਆਖਰ ਕਿਹੜੇ ਮਾਮਲੇ ਨੂੰ ਲੈ ਕੇ ਇਸ ਤੇ ਵੀ ਚਰਚਾ ਕਰਾਂਗੇ ਇਸ ਪ੍ਰੋਗਰਾਮ ਦੇ ਵਿੱਚ ਅੱਜ ਸਾਡੇ ਨਾਲ ਸ਼ਾਮਲ ਨੇ ਡਾਕਟਰ ਪੇਮਿੰਦਰ ਸਿੰਘ ਡਾਕਟਰ ਸਾਹਿਬ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ ਬਹੁਤ ਬਹੁਤ ਸ਼ੁਕਰੀਆ ਮਿਹਰਬਾਨੀ ਧੰਨਵਾਦ ਗੁਰਪ੍ਰੀਤ ਜੀ ਡਾਕਟਰ ਸਾਹਿਬ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜਿਸ ਤਰੀਕੇ ਦੇ ਨਾਲ ਰੂਸ ਦੇ ਵੱਲੋਂ ਲਗਾਤਾਰ ਯੂਕਰੇਨ ਤੇ ਹਮਲੇ ਕੀਤੇ ਜਾ ਰਹੇ ਨੇ ਤੇ ਜੇਕਰ ਰੂਸ ਦੇ ਵੱਲੋਂ ਯੂਕਰੇਨ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਜਾਂਦਾ ਤਾਂ ਉਸ ਤੋਂ ਬਾਅਦ ਕੀ ਲੱਗਦਾ ਹੈ ਕਿ ਫਿਰ ਜਿਹੜੇ ਦੂਜੇ ਦੇਸ਼ ਨੇ ਉਹਨਾਂ ਦੇ ਉੱਤੇ ਕਿ ਹੌਸਲੇ ਬੁਲੰਦ ਹੋ ਜਾਣਗੇ ਰੂਸ ਦੇ ਇਸ ਨੂੰ ਲੈ ਕੇ ਕਿ ਦੂਜੇ ਦੇਸ਼ਾਂ ਦੇ ਉੱਤੇ ਵੀ ਕੋਈ ਇਦਾਂ ਦਾ ਹਮਲੇ ਦਾ ਅਸਰ ਨਜ਼ਰ ਆ ਸਕਦਾ ਹੈ ਗੁਰਪ੍ਰੀਤ ਜੀ ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਏਗਾ ਕਿ ਰੂਸ ਯੂਕਰੇਨ ਤੇ ਹਮਲੇ ਕਿਉਂ ਕਰ ਰਿਹਾ ਹੈ ਉਹ ਇਸ ਲਈ ਕਰ ਰਿਹਾ ਹੈ ਕਿ ਯੂਕਰੇਨ ਨੇ ਪਿਛਲੇ ਲੰਬੇ ਸਮੇਂ ਤੋਂ ਕਈ ਸਾਲਾਂ ਤੋਂ ਇਸ਼ਾਰੇ ਕੀਤੇ ਸੀਗੇ ਉਹ ਸ਼ਾਇਦ ਨੈਟੋ ਦਾ ਭਾਗ ਬਣ ਜਾਏ ਉਹਨਾਂ ਦਾ ਹਿੱਸਾ ਬਣ ਜਾਏ ਨੈਟੋ ਕੀ ਹੈ ਹੁਣ ਨੈਟੋ ਇਹ ਹੈ ਕਿ ਉਹ ਇੱਕ ਐਸੀ ਸੰਸਥਾ ਹੈ ਜਿਹਦੇ ਵਿੱਚ ਲਗਭਗ 28-29 ਕੰਟਰੀ ਜਿਹੜੇ ਨੇ ਉਹ ਸ਼ਾਮਲ ਨੇ ਔਰ ਉਹਨਾਂ ਦੀ ਰਹਿਨੁਮਾਈ ਅਮਰੀਕਾ ਕਰਦਾ ਔਰ ਉਹਦਾ ਮਤਲਬ ਇਹ ਹੈ ਕਿ ਅਮਰੀਕਾ ਜਿਹੜਾ ਹੈਗਾ ਜਾਂ ਬਾਕੀ ਜਿਹੜੇ ਕੰਟਰੀ ਨੇ ਅਮਰੀਕਾ ਦੇ ਨਾਲ ਜਿਹੜੇ ਇਹਦੇ ਇਸ ਨੈਟੋ ਦੇ ਵਿੱਚ ਇਸ ਸਮਝੌਤੇ ਦੇ ਵਿੱਚ ਸ਼ਾਮਲ ਨੇ ਉਹਨਾਂ ਦਾ ਮਤਲਬ ਇਹ ਹੁੰਦਾ ਕਿ ਜੇਕਰ ਇਹਨਾਂ ਕੰਟਰੀਜ਼ ਦੇ ਉੱਤੇ ਕੋਈ ਹਮਲਾ ਕਰਦਾ ਤਾਂ ਸਾਰੇ ਕੰਟਰੀ ਇੱਕਜੁੱਟ ਹੋ ਕੇ ਉਸ ਮੁਲਕ ਨੂੰ ਟਾਉਣਗੇ ਯਾਨੀ ਕਿ ਕਹਿਣ ਦਾ ਮਤਲਬ ਹੈ ਕਿ ਰੂਸ ਪਿਛਲੇ ਲੰਬੇ ਸਮੇਂ ਤੋਂ ਕਹਿੰਦਾ ਆ ਰਿਹਾ ਹੈ ਕਿਉਂਕਿ ਰੂਸ ਦੀਆਂ ਜਿਹੜੀਆਂ ਸਰਹੱਦਾਂ ਨੇ ਉਹ ਯੂਕਰੇਨ ਦੇ ਨਾਲ ਲੱਗਦੀਆਂ ਨੇ ਔਰ ਯੂਕਰੇਨ ਤੋਂ ਬਾਅਦ ਜੇਕਰ ਯੂਕਰੇਨ ਨਾਟੋ ਦਾ ਹਿੱਸਾ ਬਣਦਾ ਹੈ ਤਾਂ ਇਹਦਾ ਮਤਲਬ ਹੈ ਕਿ ਨਾਟੋ ਰੂਸ ਦੀਆਂ ਸਰਹੱਦਾਂ ਤੱਕ ਆਪਣੇ ਆਪ ਨੂੰ ਜਿਹੜਾ ਹੈਗਾ ਉੱਥੇ ਕਾਬਜ਼ ਕਰ ਲੈਂਦੀ ਹੈ ਔਰ ਇਹਦਾ ਮਤਲਬ ਸਿੱਧੇ ਤੌਰ ਤੇ ਜਾਂ ਅਸਿੱਧੇ ਤੌਰ ਤੇ ਅਮਰੀਕਾ ਰੂਸ ਦੇ ਬਿਲਕੁਲ ਐਨ ਸਰਹੱਦ ਦੇ ਉੱਤੇ ਆ ਜਾਂਦਾ ਹੈ ਸੋ ਇਸ ਡਰ ਦੇ ਲਈ ਅਮਰੀਕਾ ਬੜੀ ਦੇਰ ਤੋਂ ਚਿੰਤਤ ਸੀਗਾ ਔਰ ਖਾਸ ਤੌਰ ਤੇ ਰੂਸ ਚਿੰਤਤ ਸੀਗਾ ਔਰ ਅਮਰੀਕਾ ਨੂੰ ਉਹ ਕਹਿ ਰਿਹਾ ਸੀਗਾ ਕਿ ਭਾਈ ਤੁਸੀਂ ਇਹ ਨਾਟੋ ਦਾ ਹਿੱਸਾ ਨਾ ਬਣਾਓ ਯੂਕਰੇਨ ਨੂੰ ਪਰ ਰੂਸ ਅਮਰੀਕਾ ਜਿਹੜਾ ਹੈਗਾ ਉਹ ਰੂਸ ਦੇ ਇਸ ਚੇਤਾਵਨੀ ਦੀ ਪਰਵਾਹ ਨਾ ਕਰਦਿਆਂ ਲਗਾਤਾਰ ਕੋਸ਼ਿਸ਼ ਕਰ ਰਿਹਾ ਸੀਗਾ ਕਿ ਯੂਕਰੇਨ ਨੂੰ ਅਸੀਂ ਆਪਣਾ ਪਾਰਟ ਬਣਾਉਣਾ ਹੈ ਸੋ ਇਸ ਲਈ ਪਹਿਲਾਂ ਉਹਨਾਂ ਨੇ ਬੜੇ ਲੰਮੇ ਸਮੇਂ ਤੋਂ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਯੂਕਰੇਨ ਨੂੰ ਪਰ ਉਹ ਨਹੀਂ ਮੰਨਿਆ ਯਾਨੀ ਕਿ ਹੁਣ ਕੀ ਹੈ ਕਿ ਇੱਥੋਂ ਇਹ ਸਿੱਧ ਹੁੰਦਾ ਹੈ ਕਿ ਅਮਰੀਕਾ ਸਿੱਧੇ ਤੌਰ ਤੇ ਤਾਂ ਦਖਲ ਅੰਦਾਜ਼ ਹੀ ਨਹੀਂ ਕਰ ਰਿਹਾ ਜਿਵੇਂ ਉਸਨੇ ਪਹਿਲੇ ਵਿਸ਼ਵ ਯੁੱਧ ਦੇ ਵਿੱਚ ਕੀਤੀ ਹੈ ਜਾਂ ਦੂਸਰੇ ਵਿਸ਼ਵ ਯੁੱਧ ਦੇ ਵਿੱਚ ਵੀ ਉਹ ਦੂਰ ਹੀ ਰਿਹਾ ਹੁਣ ਵੀ ਉਹ ਇਸੇ ਕਾਰਵਾਈ ਨੂੰ ਦੁਹਰਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਯਾਨੀ ਕਿ ਆਪ ਪਰੇ ਰਹਿ ਕੇ ਉਹ ਯੂਕਰੇਨ ਦੇ ਰਾਹੀਂ ਦਖਲ ਅੰਦਾਜ਼ੀ ਕਰ ਰਿਹਾ ਹੈ ਔਰ ਬਾਕੀ ਮੁਲਕਾਂ ਨੂੰ ਰੂਸ ਵਰਗੇ ਮੁਲਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਸੋ ਇਸ ਤੋਂ ਸੁਚੇਤ ਹੋਣ ਦੀ ਲੋੜ ਹੈ ਔਰ ਰੂਸ ਸੁਚੇਤ ਹੋ ਰਿਹਾ ਹੈ ਇਸ ਤੋਂ ਔਰ ਇਹੀ ਕਾਰਨ ਹੈ ਕਿ ਚੀਨ ਉਹਦਾ ਪੱਖ ਪੂਰ ਰਿਹਾ ਹੈ ਔਰ ਭਾਰਤ ਨੇ ਵੀ ਜਿਹੜਾ ਹੈਗਾ ਰੂਸ ਦਾ ਪੱਖ ਪੂਰਿਆ ਹੈ ਕਿਉਂਕਿ ਜੇਕਰ ਅਮਰੀਕਾ ਲਗਾਤਾਰ ਇੱਦਾਂ ਵੱਧਦਾ ਰਿਹਾ ਲਗਾਤਾਰ ਨਾਟੋ ਦੇ ਰਾਹੀਂ ਆਪਣੇ ਇੱਕ ਮੁਲਕ ਤੋਂ ਬਾਅਦ ਦੂਜੇ ਮੁਲਕ ਦੇ ਉੱਤੇ ਜਿਹੜਾ ਹੈਗਾ ਉਹ ਸਿੱਧੇ ਸਿੱਧੇ ਤੌਰ ਤੇ ਕਾਬਜ਼ ਹੁੰਦਾ ਰਿਹਾ
ਤਾਂ ਇਹ ਦੁਨੀਆ ਦੇ ਲਈ ਇੱਕ ਵੱਡਾ ਖਤਰਾ ਜਿਹੜਾ ਹੈਗਾ ਜਿਸ ਤਰੀਕੇ ਨਾਲ ਇਹ ਤੁਸੀਂ ਗੱਲ ਖਤਰਾ ਕੀਤੀ ਖੜਾ ਹੈ ਹੋ ਕਿ ਸਕਦਾ ਹੈ। ਬਿਲਕੁਲ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਹੈ ਕਿ ਜਿਹੜਾ ਭਾਰਤ ਉਹ ਵੀ ਰੂਸ ਦਾ ਹੁਣ ਪੱਖ ਪੂਰਦਾ ਨਜ਼ਰ ਆ ਰਿਹਾ ਤੇ ਉਧਰ ਜਿਹੜਾ ਯੂਕਰੇਨ ਹੈ ਉਹਨਾਂ ਦੇ ਰਾਸ਼ਟਰਪਤੀ ਨੇ ਜਿਹੜੀ ਅਪੀਲ ਕੀਤੀ ਹੈ ਮਦਦ ਮੰਗੀ ਹੈ ਭਾਰਤ ਦੇ ਪ੍ਰਧਾਨ ਮੰਤਰੀ ਤੋਂ ਤਾਂ ਇਹਨਾਂ ਹਾਲਾਤਾਂ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਜਾਂ ਆਪਣਾ ਦੇਸ਼ ਮਦਦ ਕਰੇਗਾ ਯੂਕਰੇਨ ਦੀ। ਵੱਡਾ ਰਿਸਕ ਨਹੀਂ ਲੈ ਸਕਦਾ ਕਿ ਉਹ ਰੂਸ ਦੇ ਵਿਰੋਧ ਦੇ ਵਿੱਚ ਖੜਾ ਹੋ ਜਾਏ ਕਿਉਂਕਿ ਰੂਸ ਦੇ ਨਾਲ ਲੰਬੇ ਸਮੇਂ ਤੋਂ ਆਪਾਂ ਕਹਿ ਸਕਦੇ ਹਾਂ ਕਿ ਲਗਭਗ ਇੱਕ ਸਦੀ ਤੋਂ ਸਾਡੇ ਬਹੁਤ ਚੰਗੇ ਸੰਬੰਧ ਰਹੇ ਨੇ। ਚਾਹੇ ਤੁਸੀਂ ਦੇਖ ਲਓ ਕਿ ਜਵਾਹਰ ਲਾਲ ਨਹਿਰੂ ਹੋਰਾਂ ਦਾ ਪੀਰੀਅਡ ਦੇਖ ਲਓ, ਚਾਹੇ ਇੰਦਰਾ ਗਾਂਧੀ ਜੀ ਦਾ ਪੀਰੀਅਡ ਦੇਖ ਲਓ, ਫਿਰ ਚਾਹੇ ਰਾਜੀਵ ਗਾਂਧੀ ਜੀ ਦਾ ਜਾਂ ਹੋਰ ਜਿੰਨੇ ਵੀ ਪ੍ਰਧਾਨ ਮੰਤਰੀ ਆਏ ਉਹਨਾਂ ਦੇ ਨਾਲ ਚੰਗੇ ਸੰਬੰਧ ਜਿਹੜੇ ਨੇ ਰੂਸ ਦੇ ਰਾਸ਼ਟਰਪਤੀ ਦੇ ਜਾਂ ਰੂਸ ਮੁਲਕ ਦੇ ਰਹੇ ਨੇ। ਸੋ ਇਸ ਕਰਕੇ ਐਡਾ ਵੱਡਾ ਰਿਸਕ ਕਦੇ ਵੀ ਭਾਰਤ ਨਹੀਂ ਲਏਗਾ ਕਿ ਰੂਸ ਦੀ ਨਾਰਾਜ਼ਗੀ ਸਹਿੜੇਗਾ। ਸੋ ਇਹੀ ਕਾਰਨ ਹੈ ਕਿ ਭਾਰਤ ਹੋਵੇ ਚਾਹੇ ਚੀਨ ਹੋਵੇ ਜਾਂ ਹੋਰ ਕਈ ਮੁਲਕ ਹੋਣ ਜਿਨ੍ਹਾਂ ਨੇ ਰੂਸ ਦਾ ਸਾਥ ਦਿੱਤਾ ਔਰ ਇਹੀ ਗੱਲ ਕਹੀ ਹੈ ਕਿ ਇਹ ਮਸਲੇ ਜਿਹੜੇ ਨੇ ਬੈਠ ਕੇ ਜਿਹੜੇ ਨੇ ਜਾਂ ਆਪਸੀ ਗੱਲਬਾਤ ਦੇ ਰਾਹੀਂ ਇਹ ਨਜਿੱਠਣੇ ਚਾਹੀਦੇ ਨੇ। ਔਰ ਆਪਾਂ ਵੀ ਸਾਰੇ ਜਾਣਦੇ ਹਾਂ ਕਿ ਯੁੱਧ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ, ਪਰ ਕਿਉਂਕਿ ਅਮਰੀਕਾ ਲਗਾਤਾਰ ਭੜਕਾ ਰਿਹਾ ਹੈ, ਲਗਾਤਾਰ ਸਿੱਧੇ ਜਾਂ ਸਿੱਧੇ ਤੌਰ ਤੇ ਯੂਕਰੇਨ ਦੇ ਰਾਹੀਂ ਦੂਜੇ ਮੁਲਕਾਂ ਦੇ ਵਿੱਚ ਐਂਟਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਤਾਂ ਕਿ ਇਹਨਾਂ ਮੁਲਕਾਂ ਦੀਆਂ ਜਿਹੜੀਆਂ ਜਿਹੜੀਆਂ ਚਾਹੇ ਉਹ ਗੈਸ ਪਾਈਪਲਾਈਨ ਹੈ ਜਾਂ ਹੋਰ ਉਹਨਾਂ ਦੇ ਮਨੁੱਖੀ ਸਰੋਤ ਨੇ ਜਾਂ ਬਾਕੀ ਜਿਹੜੇ ਨੇ ਆਮਦਨ ਦੇ ਸਰੋਤ ਨੇ ਉਹਨਾਂ ਦੇ ਉੱਤੇ ਉਹ ਕਬਜ਼ਾ ਕਰ ਸਕੇ ਔਰ ਆਪਣਾ ਮਾਲ ਇਹਨਾਂ ਮੁਲਕਾਂ ਨੂੰ ਵੇਚ ਸਕੇ। ਸੋ ਇਸ ਕਰਕੇ ਅਮਰੀਕਾ ਦੀਆਂ ਜਿਹੜੀਆਂ ਇੱਦਾਂ ਦੀਆਂ ਕੂਟਨੀਤੀਆਂ ਨੇ, ਇੱਦਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਪਾਲਿਸੀਆਂ ਨੇ, ਉਹਦੇ ਵਿਰੋਧ ਦੇ ਵਿੱਚ ਇਸ ਵੇਲੇ ਇਹ ਮੁਲਕ ਜਿਹੜੇ ਨੇ ਖੜੇ ਨੇ ਔਰ ਉਹਦੇ ਵਿੱਚ ਉਸ ਵਿਰੋਧ ਦੇ ਵਿੱਚ ਚਾਈਨਾ ਵੀ ਸਾਥ ਦੇ ਰਿਹਾ ਔਰ ਭਾਰਤ ਵੀ ਸਾਥ ਦੇ ਰਿਹਾ ਰੂਸ ਦਾ। ਜੀ ਗੁਰਪ੍ਰੀਤ ਜੀ ਬਿਲਕੁਲ, ਤੇ ਡਾਕਟਰ ਸਾਹਿਬ ਇਹਨਾਂ ਹਾਲਾਤਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਜਿਸ ਤਰੀਕੇ ਦੇ ਨਾਲ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਜਿਹੜੇ ਪੈਟਰੋਲ ਪੰਪ ਨੇ ਉਹਨਾਂ ਦੇ ਉੱਤੇ ਵੀ ਲਾਈਨਾਂ ਲੱਗੀਆਂ ਹੋਈਆਂ ਨੇ, ਕਿਸਾਨ ਨੇ ਜਿਹੜੇ ਉਹ ਤੇਲ ਦੇ ਢੋਲ ਭਰਾਉਣ ਦੇ ਲਈ ਪਹੁੰਚ ਰਹੇ ਨੇ, ਤਾਂ ਜਿਹੜੀ ਆਰਥਿਕ ਤੇ ਆਪਣੇ ਦੇਸ਼ ਦੀ ਉਸਦੇ ਉੱਤੇ ਕਿੰਨਾ ਕੁ ਅਸਰ ਪੈਂਦਾ ਵਿਖਾਈ ਦੇਵੇਗਾ ਆਉਣ ਵਾਲੇ ਸਮੇਂ 'ਚ? ਜੀ ਇਹਦੇ ਨਾਲ ਬਹੁਤ ਵੱਡਾ ਅਸਰ ਦਿਖਾਈ ਦੇਵੇਗਾ ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜਾ ਕੱਚਾ ਤੇਲ ਹੈ ਉਹ ਰੂਸ ਦੇ ਵਿੱਚੋਂ ਬਹੁਤ ਜ਼ਿਆਦਾ ਜਿਹੜਾ ਹੈਗਾ ਨਿਕਲਦਾ ਹੈ ਔਰ ਬਹੁਤ ਜ਼ਿਆਦਾ ਸਪਲਾਈ ਜਿਹੜੀ ਭਾਰਤ ਦੇ ਵਿੱਚ ਆਉਂਦੀ ਹੈ ਰੂਸ ਦੇ ਰਾਹੀਂ ਜਾਂ ਗੈਸ ਦੀ ਕਹਿ ਲਓ। ਔਰ ਗੈਸ ਤਾਂ ਆਪਾਂ ਕਹਿ ਸਕਦੇ ਹਾਂ ਕਿ ਜੇ ਦੁਨੀਆ ਦਾ 25% ਜਿਹੜੀ ਗੈਸ ਹੈ ਉਹ ਰੂਸ ਸਪਲਾਈ ਕਰਦਾ ਹੈ ਪੂਰੀ ਦੁਨੀਆ ਨੂੰ, ਯੂਰਪ ਦੇ ਵੱਡੇ ਹਿੱਸੇ ਨੂੰ ਔਰ ਇਸੇ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਏਸ਼ੀਆ ਦੇ ਵੱਡੇ ਹਿੱਸੇ ਨੂੰ ਜਿਹੜੀ ਸਪਲਾਈ ਗੈਸ ਦੀ ਉਹ ਰੂਸ ਦੇ ਰਾਹੀਂ ਕੀਤੀ ਜਾਂਦੀ ਹੈ। ਸੋ ਜੇਕਰ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਕਿਤੇ ਨਾ ਕਿਤੇ ਕੱਟ ਲੱਗਦਾ ਹੈ, ਕਿਤੇ ਨਾ ਕਿਤੇ ਕਮੀ ਆਉਂਦੀ ਹੈ, ਤਾਂ ਲਾਜ਼ਮੀ ਤੌਰ ਤੇ ਪੂਰੀ ਦੁਨੀਆ ਦੇ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਵਧ ਗਈਆਂ, ਪਿਛਲੇ ਦਿਨਾਂ ਦੇ ਵਿੱਚ ਵੀ ਉਹਨਾਂ ਉਹ ਅਸਮਾਨ ਨੂੰ ਛੂਹ ਰਹੀਆਂ ਨੇ। ਇਹੀ ਕਾਰਨ ਹੈ ਕਿ ਲੋਕ ਇਸ ਵੇਲੇ ਖਾਸ ਤੌਰ ਤੇ ਪੰਜਾਬ ਦੇ ਜਾਂ ਭਾਰਤ ਦੇ ਲੋਕ ਡਰ ਰਹੇ ਨੇ ਕਿ ਕਿਤੇ ਗੈਸ ਦੀਆਂ ਕੀਮਤਾਂ ਵੱਧ ਨਾ ਜਾਣ ਔਰ ਇਹ ਕਾਰਨ ਹੈ ਕਿ ਲੋਕ ਪੈਟਰੋਲ ਪੰਪਾਂ ਦੇ ਉੱਤੇ ਉਹਨਾਂ ਦੀ ਭੀੜ ਤੁਹਾਨੂੰ ਨਜ਼ਰ ਆਏਗੀ ਔਰ ਲੋਕ ਟੈਂਕੀਆਂ ਫੁੱਲ ਕਰਾ ਰਹੇ ਨੇ ਔਰ ਲਗਾਤਾਰ ਗੈ ਆਪਣਾ ਕਹਿ ਸਕਦੇ ਹਾਂ ਕਿ ਤੇਲ ਨੂੰ ਮਹਿੰਗੇ ਰੇਟ ਦੇ ਉੱਤੇ ਲੈਣ ਦੇ ਲਈ ਮਜਬੂਰ ਹੋ ਰਹੇ ਨੇ। ਸੋ ਉਮੀਦ ਹੈ ਕਿ ਜੇਕਰ ਤੇਲ ਜਾਂ ਪੈਟਰੋਲ ਡੀਜ਼ਲ ਮਹਿੰਗਾ ਹੁੰਦਾ ਹੈ ਤਾਂ ਲਾਜ਼ਮੀ ਤੌਰ 'ਤੇ ਬਾਕੀ ਚੀਜ਼ਾਂ ਵੀ ਮਹਿੰਗਾਈ ਤੁਸੀਂ ਦੇਖੋਗੇ ਕਿ ਲਗਾਤਾਰ ਵੱਧ ਸਕਦੀ ਹੈ। ਸੋ ਇਸ ਕਰਕੇ ਇਹਨਾਂ ਚੀਜ਼ਾਂ ਦੀ ਜੇਕਰ ਜੰਗ ਨੂੰ ਇੱਥੇ ਨਾ ਰੋਕਿਆ ਗਿਆ, ਆਪਸੀ ਗੱਲਬਾਤ ਦੇ ਰਾਹੀਂ ਮਸਲੇ ਹੱਲ ਨਾ ਕੀਤੇ ਗਏ, ਤਾਂ ਜੇਕਰ ਇਹ ਜੰਗ ਜਿਹੜੀ ਹੈਗੀ ਹੈ ਲਗਾਤਾਰ ਵੱਧਦੀ ਹੈ ਤਾਂ ਇਹਦੇ ਸਿੱਟੇ ਜਿਹੜੇ ਨੇ ਇਕੱਲੇ ਭਾਰਤ ਲਈ ਨਹੀਂ, ਮੈਂ ਕਹਿ ਰਿਹਾ ਕਿ ਭਾਰਤ ਦੇ ਵਿੱਚ ਹੀ ਮਹਿੰਗਾਈ ਵਧੇਗੀ, ਪੂਰੀ ਦੁਨੀਆ ਦੇ ਵਿੱਚ ਮਹਿੰਗਾਈ ਜਿਹੜੀ ਹੈਗੀ ਹੈ ਅਸਮਾਨਾਂ ਨੂੰ ਛੂਹ ਸਕਦੀ ਹੈ। ਸੋ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਸਾਨੂੰ ਚਾਹੀਦਾ ਹੈ ਜਾਂ ਰੂਸ ਨੂੰ, ਯੂਕਰੇਨ ਨੂੰ ਜਾਂ ਹੋਰ ਜਿਹੜੇ ਮੁਲਕ ਨੇ ਉਹਨਾਂ ਨੂੰ ਇਹੀ ਗੱਲ ਚਾਹੀਦੀ ਹੈ ਕਿ ਇਹ ਮਸਲੇ ਜਿਹੜੇ ਨੇ ਬੈਠ ਕੇ ਹੱਲ ਹੋਣ ਔਰ ਕਿਸੇ ਕਿਸਮ ਦੀ ਖਾਸ ਤੌਰ 'ਤੇ ਜਿਹੜੀ ਜਾਨਾਂ ਨੇ, ਮਨੁੱਖੀ ਜਾਨਾਂ ਨੇ, ਉਹਨਾਂ ਨੂੰ ਜਿਹੜਾ ਹੈਗਾ ਨਾ ਖਤਮ ਕੀਤਾ ਜਾਏ ਔਰ ਇਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੈ ਜਿਵੇਂ ਇੱਕ ਦੂਜੇ ਮੁਲਕ ਦੇ ਉੱਤੇ ਬੰਬਾਰੀ ਜਿਹੜੀ ਹੈਗੀ ਹੈ ਕੀਤੀ ਜਾ ਰਹੀ ਹੈ ਇਹ ਨਹੀਂ ਹੋਣੀ ਚਾਹੀਦੀ ਔਰ ਤੀਸਰੇ ਮਹਾਂਯੁੱਧ ਤੋਂ ਬਚਾਉਣ ਦੇ ਲਈ ਜਿਹੜੀਆਂ ਨੇ ਉਹ ਕਾਰਵਾਈਆਂ ਕਰਨੀਆਂ ਚਾਹੀਦੀਆਂ ਨੇ ਔਰ ਆਪਸੀ ਜਿਹੜੀ ਖਿੱਚੋਤਾਣ ਹੈ ਉਹਦੇ ਤੋਂ ਬਚਣਾ ਚਾਹੀਦਾ ਹੈ। ਗੁਰਪ੍ਰੀਤ ਜੀ ਤੇ ਬਿਲਕੁਲ ਡਾਕਟਰ ਸਾਹਿਬ, ਜਿਸ ਤਰੀਕੇ ਦੇ ਨਾਲ ਹੁਣ ਜਿਹੜਾ ਯੁੱਧ
ਤੇਜ਼ ਹੁੰਦੇ ਜਾ ਰਹੇ ਨੇ ਤੇ ਉਸ ਤੋਂ ਬਾਅਦ ਹੁਣ ਡੀਜ਼ਲ ਪੈਟਰੋਲ ਜਾਂ ਗੈਸ ਨੇ ਜਿਹੜੇ ਸਿਲੰਡਰ ਹੁੰਦੀਆਂ ਕੀਮਤਾਂ ਦੇ ਵਿੱਚ ਜ਼ਰੂਰ ਵਾਧਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਗੱਲ ਕਰਾਂਗੇ ਜਿਸ ਤਰੀਕੇ ਦੇ ਨਾਲ ਭਾਜਪਾ ਦੇ ਵੱਲੋਂ ਅਕਸਰ ਦਾਅਵਾ ਕੀਤਾ ਜਾਂਦਾ ਹੈ ਕਿ 10 ਮਾਰਚ ਤੋਂ ਬਾਅਦ ਜਿਹੜਾ ਭਾਜਪਾ ਗੱਠਜੋੜ ਕਰੇਗੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਤੇ ਉਧਰ ਆਪਾਂ ਗੱਲ ਕਰੀਏ ਕਾਂਗਰਸ ਜਾਂ ਆਮ ਆਦਮੀ ਪਾਰਟੀ ਦੀ, ਤਾਂ ਜੇਕਰ ਮੰਨ ਲਓ ਉਹਨਾਂ ਨੂੰ ਬਹੁਮਤ ਨਹੀਂ ਵੀ ਆਉਂਦਾ ਇਹਨਾਂ ਚੋਣਾਂ ਦੇ ਵਿੱਚ, ਤਾਂ ਭਾਜਪਾ ਨੂੰ ਕਿੰਨੀਆਂ ਕੁ ਅਜਿਹੀਆਂ ਸੀਟਾਂ ਆ ਸਕਦੀਆਂ ਨੇ ਕਿ ਭਾਜਪਾ ਕਾਮਯਾਬ ਹੋ ਸਕਦੀ ਹੈ ਅਕਾਲੀ ਦਲ ਨਾਲ ਗੱਠਜੋੜ ਤੋਂ ਬਾਅਦ ਆਪਣੀ ਸਰਕਾਰ ਬਣਾਉਣ ਦੇ ਵਿੱਚ? ਗੁਰਪ੍ਰੀਤ ਜੀ, ਸਰਕਾਰ ਬਣਾਉਣ ਦੇ ਲਈ ਘੱਟੋ ਘੱਟ 60 ਸੀਟਾਂ ਤਾਂ ਚਾਹੀਦੀਆਂ ਨੇ, ਆਪਾਂ ਸਾਰੇ ਜਾਣਦੇ ਹਾਂ, ਕਿਉਂਕਿ 117 ਨੇ, ਤਾਂ 117 ਦਾ ਆਪਾਂ ਕਹਿ ਸਕਦੇ ਹਾਂ ਅੱਧ 59 ਸੀਟਾਂ ਬਣਦੀਆਂ ਨੇ, ਔਰ 59 ਪਲੱਸ 1 ਜੇ ਆਪਾਂ ਕਹੀਏ 59-60 ਸੀਟਾਂ ਦੀ ਲੋੜ ਹੈ। ਸੋ ਜੇਕਰ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਭਾਜਪਾ ਦਾ ਜੋ ਹਾਲ ਹੋਇਆ, ਔਰ ਖਾਸ ਤੌਰ 'ਤੇ ਕਿਸਾਨੀ ਅੰਦੋਲਨ ਤੋਂ ਬਾਅਦ ਜਾਂ ਕਿਸਾਨੀ ਅੰਦੋਲਨ ਦੇ ਦੌਰਾਨ ਜੋ ਭਾਜਪਾ ਦੇ ਪ੍ਰਤੀ ਲੋਕਾਂ ਦੇ ਵਿੱਚ ਗੁੱਸਾ ਰਿਹਾ, ਔਰ ਇਕੱਲਾ ਗੁੱਸਾ ਨਹੀਂ ਰਿਹਾ, ਤੁਸੀਂ ਦੇਖੋਗੇ ਅਕਾਲੀ ਦਲ ਨੇ ਵੀ ਇਸ ਲਈ ਭਾਜਪਾ ਦਾ ਸਾਥ ਛੱਡਿਆ ਸੀਗਾ ਕਿਉਂਕਿ 3 ਕਾਲੇ ਕਾਨੂੰਨ ਭਾਜਪਾ ਲੈ ਕੇ ਆਈ ਸੀ ਸੈਂਟਰ ਦੇ ਵਿੱਚ, ਮੋਦੀ ਸਾਹਿਬ ਲੈ ਕੇ ਆਏ, ਔਰ ਉਸ ਵੇਲੇ ਲੈ ਕੇ ਆਏ ਜਦੋਂ ਅਕਾਲੀ ਦਲ ਦੇ ਜਿਹੜੇ ਮਿਨਿਸਟਰ ਸਾਹਿਬਾਨ ਨੇ, ਖਾਸ ਤੌਰ 'ਤੇ ਬੀਬੀ ਹਰਸਿਮਰਤ ਕੌਰ ਜੀ, ਉਹਨਾਂ ਦੇ ਬਕਾਇਦਾ ਸਾਈਨ ਹੋਏ ਔਰ ਉਹ ਬਿੱਲ ਪਾਸ ਹੋਏ, ਔਰ ਪਰ ਜਦੋਂ ਅਕਾਲੀ ਦਲ ਨੂੰ ਲੱਗਿਆ ਕਿ ਇਹਦਾ ਵਿਰੋਧ ਹੋ ਰਿਹਾ ਪੰਜਾਬ ਦੇ ਵਿੱਚ, ਤਾਂ ਜਿਹੜੀ ਖਾਸ ਤੌਰ 'ਤੇ ਕਿਸਾਨੀ ਵੋਟ ਹੈ ਸਾਡੇ ਤੋਂ ਖਿਸਕ ਸਕਦੀ ਹੈ, ਸੋ ਉਸ ਡਰ ਦੇ ਲਈ ਡਰ ਦੇ ਕਾਰਨ ਤੁਸੀਂ ਕਹਿ ਸਕਦੇ ਹੋ ਕਿ ਅਕਾਲੀ ਦਲ ਔਰ ਬੀਜੇਪੀ ਦੇ ਵਿੱਚ ਤੋੜ ਵਿਛੋੜਾ ਹੋਇਆ, ਔਰ ਪਰ ਦਿੱਕਤ ਇਹ ਆਈ ਕਿ ਇਹ ਤੋੜ ਵਿਛੋੜਾ ਜਿਹੜਾ ਸੀਗਾ ਇਹ ਕਾਫੀ ਦੇਰ ਹੋ ਚੁੱਕੀ ਸੀਗੀ, 2-2.5 ਮਹੀਨੇ ਜਿਹੜੇ ਨੇ ਉਹਨਾਂ ਨੇ ਇਕੱਠਿਆਂ ਕੰਮ ਕਿਆ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਉਸ ਦੌਰਾਨ ਲੋਕਾਂ ਦਾ ਵਿਰੋਧ ਜਿਹੜਾ ਸੀਗਾ ਬਹੁਤ ਵੱਡੀ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਹੋਇਆ ਸੀ, ਖਾਸ ਤੌਰ 'ਤੇ ਕਿਸਾਨਾਂ ਦੇ ਵੱਲੋਂ। ਹੁਣ ਇਹ ਹੈ ਵੀ ਹੁਣ ਜਿਹੜੀਆਂ ਕਿਆਸ ਰਾਈਆਂ ਹੋ ਰਹੀਆਂ ਨੇ ਕਿ ਸ਼ਾਇਦ ਦੁਬਾਰਾ ਬੀਜੇਪੀ ਔਰ ਅਕਾਲੀ ਦਲ ਦਾ ਗੱਠਜੋੜ ਹੋਏਗਾ, ਤਾਂ ਇਦਾਂ ਦੀਆਂ ਸੰਭਾਵਨਾਵਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ ਇਸ ਦੀ ਨੌਬਤ ਉਦੋਂ ਆਏਗੀ, ਇਹ ਗੱਠਜੋੜ ਉਦੋਂ ਹੋ ਸਕਦਾ ਹੈ ਜਦੋਂ ਲਗਭਗ 59 ਜਾਂ 60 ਸੀਟਾਂ ਦੋਵਾਂ ਪਾਰਟੀਆਂ ਦੀਆਂ ਆਉਂਦੀਆਂ ਨੇ, ਪਰ ਇਦਾਂ ਦੀਆਂ ਕੋਈ ਸੰਭਾਵਨਾਵਾਂ ਨਜ਼ਰ ਨਹੀਂ ਆਉਂਦੀਆਂ ਪੰਜਾਬ ਦੇ ਵਿੱਚ, ਇਦਾਂ ਦੀ ਕੋਈ ਵੇਵ ਨਜ਼ਰ ਨਹੀਂ ਸੀ ਆਈ ਪਿਛਲੇ ਲਗਭਗ 1.5 ਸਾਲ ਦਾ ਜਦੋਂ ਅਸੀਂ ਹਿਸਟਰੀ ਦੇਖਦੇ ਹਾਂ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚੋਂ ਬੀਜੇਪੀ ਔਰ ਅਕਾਲੀ ਦਲ ਨੂੰ ਲੋਕ ਪਸੰਦ ਨਹੀਂ ਸੀ ਕਰ ਰਹੇ। ਇਸੇ ਤਰ੍ਹਾਂ ਤੁਸੀਂ ਦੇਖਿਆ ਹੋਏਗਾ ਕਿ ਖਾਸ ਤੌਰ 'ਤੇ ਜਿਹੜੀ ਨਵੀਂ ਪਾਰਟੀ ਬਣੀ ਕੈਪਟਨ ਸਾਹਿਬ ਨੇ ਬਣਾਈ ਪੰਜਾਬ ਲੋਕ ਕਾਂਗਰਸ, ਉਸ ਨੂੰ ਵੀ ਲੋਕਾਂ ਨੇ ਮੂੰਹ ਨਹੀਂ ਲਾਇਆ, ਔਰ ਉਸ ਨੂੰ ਵੀ ਹਜੇ ਬਹੁਤ ਨਵੀਂ ਹੋਣ ਕਰਕੇ ਲੋਕਾਂ ਦੇ ਵਿੱਚ ਉਹ ਹਜੇ ਪ੍ਰਚਾਰੀ ਨਹੀਂ ਸੀ ਜਾ ਸਕੀ ਉਸ ਕਿਸਮ ਦੇ ਨਾਲ। ਇਸੇ ਤਰ੍ਹਾਂ ਸੰਯੁਕਤ ਅਕਾਲੀ ਦਲ ਦੇ ਵਿੱਚ ਵੀ ਲੋਕਾਂ ਦਾ ਬਹੁਤਾ ਵਿਸ਼ਵਾਸ ਨਹੀਂ ਸੀਗਾ, ਪਰ ਹਾਂ ਇੱਕਾ ਦੁੱਕਾ ਜਿਹੜੀਆਂ ਨੇ ਉਹ ਸੀਟਾਂ ਜ਼ਰੂਰ ਹੋਣ ਦੀਆਂ ਸੰਭਾਵਨਾਵਾਂ ਆਪਾਂ ਕਹਿ ਸਕਦੇ ਹਾਂ, ਪਰ ਇਹਨਾਂ ਸੀਟਾਂ ਦੇ ਨਾਲ ਇੱਕਾ ਦੁੱਕਾ ਸੀਟਾਂ ਦੇ ਨਾਲ ਸਰਕਾਰ ਬਣਾਉਣੀ ਬਹੁਤ ਔਖੀ ਹੈ, ਔਰ ਜਿਸ ਕਿਸਮ ਦੇ ਖਿਆਲੀ ਪਲਾਓ ਬੀਜੇਪੀ ਦੇ ਰਾਹੀਂ ਪਕਾਏ ਜਾ ਰਹੇ ਨੇ ਜਾਂ ਅਕਾਲੀ ਦਲ ਦੇ ਰਾਹੀਂ ਪਕਾਏ ਜਾ ਰਹੇ ਨੇ, ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਜੇ ਆਪਾਂ ਗਰਾਊਂਡ ਰਿਐਲਿਟੀ ਦੇਖੀਏ, ਜ਼ਮੀਨੀ ਹਕੀਕਤਾਂ ਦੇਖੀਏ ਪੰਜਾਬ ਦੀਆਂ, ਤਾਂ ਉਹਦੇ ਵਿੱਚ ਇਹ ਸੰਭਵ ਨਜ਼ਰ ਨਹੀਂ ਆ ਰਹੀਆਂ। ਸੋ ਇਸ ਕਰਕੇ ਸਿਰਫ ਆਪਾਂ ਕਹਿ ਸਕਦੇ ਹਾਂ ਖਿਆਲੀ ਪਲਾਹ ਨੇ, ਸੁਪਨੇ ਲੈ ਰਹੇ ਨੇ, ਬੀਜੇਪੀ ਸੁਪਨੇ ਲੈ ਰਹੀ ਹੈ ਰਾਜ ਭਾਗ ਦੇ, ਇਸੇ ਤਰ੍ਹਾਂ ਦਾ ਸੁਪਨਾ ਬੀਜੇਪੀ ਹਰ ਸਟੇਟ ਦੇ ਵਿੱਚ ਲੈਂਦੀ ਹੈ। ਤੁਸੀਂ ਦੇਖਿਆ ਹੋਏਗਾ ਕਿ ਜਦੋਂ ਪਿਛਲੇ ਵਾਰੀ ਚੋਣਾਂ ਹੋ ਰਹੀਆਂ ਸੀ ਖਾਸ ਤੌਰ 'ਤੇ ਬੰਗਾਲ ਦੇ ਵਿੱਚ, ਉੱਥੇ ਸੁਪਨਾ ਲੈ ਰਹੀ ਸੀ ਕਿ ਅਸੀਂ 200 ਸੀਟਾਂ ਜਿਹੜੀਆਂ ਨੇ ਬੰਗਾਲ ਦੇ ਵਿੱਚ ਜਿੱਤਾਂਗੇ ਔਰ ਸੱਤਾ ਕਾਇਮ ਕਰਾਂਗੇ, ਪਰ ਹੋਇਆ ਕੀ ਹੋਇਆ, ਇਹੀ ਕਿ ਉੱਥੇ ਵੀ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀਗੀਆਂ, ਬੁਰੀ ਤਰ੍ਹਾਂ ਹਾਰੀ ਸੀਗੀ ਔਰ ਲਗਭਗ 70 ਸੀਟਾਂ। ਜਿਸ ਤਰੀਕੇ ਦੇ ਨਾਲ ਭਾਜਪਾ ਦਾ ਪ੍ਰਭਾਵ ਵੱਧ ਨਜ਼ਰ ਆ ਰਿਹਾ ਖੇਤੀ ਕਾਨੂੰਨ ਰੱਦ ਕਰਨ ਤੋਂ ਬਾਅਦ ਪੰਜਾਬ ਦੇ ਅੰਦਰ, ਤਾਂ ਕੀ ਲੱਗਦਾ ਹੈ ਕਿ ਭਾਜਪਾ ਜਿਹੜੀ 2024 ਜਾਂ 2027 ਦੀਆਂ ਤਿਆਰੀਆਂ ਦੇ ਉੱਤੇ ਜ਼ਿਆਦਾ ਧਿਆਨ ਦੇ ਰਹੀ ਹੈ ਇਹਨਾਂ ਚੋਣਾਂ ਦੇ ਵਿੱਚ ਜਿੱਤ ਜਾਂ ਹਾਰ ਤੋਂ ਇਲਾਵਾ? ਜੀ ਦੇਖੋ, ਕੋਈ ਵੀ ਪਾਰਟੀ ਆ ਉਹ ਆਪਣੀ ਲੰਬੀ ਜਿਹੜੀ ਹੈਗੀ ਹੈ ਲੜਾਈ ਲੜਨ ਦੀ ਕੋਸ਼ਿਸ਼ ਕਰਦੀ ਹੈ 24 ਦੀਆਂ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਲੋਕ ਸਭਾ ਚੋਣਾਂ ਹੋਣੀਆਂ ਨੇ, ਔਰ ਲੋਕ ਸਭਾ ਦੇ ਵਿੱਚ ਇਸ ਵੇਲੇ ਵੀ ਜੇ ਆਪਾਂ ਇਹਨਾਂ ਦੇ ਪੈਰਲਲ ਬੀਜੇਪੀ ਦੇ ਪੈਰਲਲ ਕੋਈ ਨਵੀਂ ਪਾਰਟੀ ਜਾਂ ਵਿਰੋਧੀ ਪਾਰਟੀ ਦੇਖਦੇ ਹਾਂ, ਉਹ ਕੋਈ ਉੱਭਰਨ ਦੀਆਂ ਸੰਭਾਵਨਾਵਾਂ ਨਜ਼ਰ ਨਹੀਂ ਆ ਰਹੀਆਂ। ਖਾਸ ਤੌਰ 'ਤੇ ਕਾਂਗਰਸ ਨੂੰ ਜਦੋਂ ਅਸੀਂ ਦੇਖਦੇ ਹਾਂ ਲੋਕ ਸਭਾ ਦੇ ਵਿੱਚ 24 ਦੀਆਂ ਕਿ ਕਿੰਨੀਆਂ ਕੁ ਸੀਟਾਂ ਕੱਢ ਸਕਦੀ ਹੈ,
तो बहुत ही वो कोई उस तरह की हवा भी नजर नहीं आ रही। तो इस करके 24 दे विच भी आपां सारे जानते हाँ कि बीजेपी नूं लगता है कि साड़ी सत्ता दोबारा आ सकती है, पर जिनी देर जे रीजनल पार्टियां जिहड़ियां ने, जिहड़ियां प्रांतां दियां वक्ख वक्ख स्टेटां दियां पार्टियां ने, जेकर इकट्ठे हो के वो नहीं मिलदियां और इकट्ठे हो के एक विरोधी धिर नहीं कायम करदियां, उन्नी देर बीजेपी नूं टक्कर देना बहुत औखा है। सो इस करके बीजेपी तुहानूं लगेगा कि शायद वो 24 दियां तैयारियां जरूर कर सकती है, इहदे विच कोई दो रावां नहीं हैगियां। पर जे आपां कहीए विधानसभा दियां इन्हां जिहड़ियां चोणां होईयां ने उन्हां दे विच कोई वधिया मार्का मार के जाएगी बीजेपी, इदां दी कोई संभावना नजर नहीं आ रही। हाँ जिवें तुसीं कह रहे हो 24 दियां जिहड़ियां आपां कह सकदे हां लोकसभा दियां त्या सीटां दे लई तैयारियां जिहड़ियां ने ਉਹ ਜ਼ਰੂਰ ਕੀਤੀਆਂ ਜਾ ਸਕਦੀਆਂ ਨੇ। ਉਹ ਹੁਣ ਸਮਾਂ ਜੀ ਦੱਸੇਗਾ ਕਿ 24 ਦੇ ਵਿੱਚ ਕਿੱਦਾਂ ਦਾ ਸਮਾਂ ਹੋਏਗਾ, ਕਿੱਦਾਂ ਦੀ ਜਿਹੜੀ ਪੋਜੀਸ਼ਨ ਹੋਏਗੀ ਜਾਂ ਕਿੱਦਾਂ ਦੇ ਹਾਲਾਤ ਹੋਣਗੇ, ਉਹ ਤਾਂ ਹੁਣ ਉਦੋਂ ਹੀ ਆਪਾਂ ਦੱਸ ਸਕਦੇ ਹਾਂ। ਪਰ ਫਿਲਹਾਲ ਇਹ ਕਹਿ ਸਕਦੇ ਹਾਂ ਕਿ ਭਾਜਪਾ ਜਿਹੜੀ ਹੈਗੀ ਆ ਉਹ 24 ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਜ਼ਰੂਰ ਉਹਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਸਕਦੀਆਂ ਨੇ ਬੀਜੇਪੀ ਦੇ ਰਾਹੀਂ ਇਹਨਾਂ ਸਮਿਆਂ ਦੇ ਦੌਰਾਨ। ਗੁਰਪ੍ਰੀਤ ਜੀ जी बिल्कुल, ते नाल ही डॉक्टर साहब आपां बीबीएमबी दी गल करांगे, जिस तरीके दे नाल इस दे उत्ते लगातार राष्ट्र भर्ती जा रही है ते उधर सुनील जी जाखड़ दे वल्लों ही खुलासा कीता गया सीगा। सब तो पहला उन्हां दा बयान सामने आया सी ते उस तो बाद सुखबीर सिंह बादल दा भी बयान आया, हालांकि ओह भी भाजपा दे नाल भाईवाल रहे ने। तां जिस तरीके दे नाल जिहड़े दो मैंबर सीगे हरियाणा ते पंजाब दा ओह हुण नहीं ले जाणगे, किसी भी स्टेट तो ले जा सकदे ने, तां उस तो बाद हरियाणा ते पंजाब दे उत्ते इस दा किड्डा कु असर विखाई देवेगा जां किन्ना कु नुकसान होएगा आउण वाले समें दे विच? ਗੁਰਪ੍ਰੀਤ ਜੀ, ਜਦੋਂ ਤੋਂ ਆਪਾਂ ਕਹਿ ਸਕਦੇ ਹਾਂ ਕਿ ਲਗਭਗ 7 ਜਾਂ 8 ਸਾਲ ਹੋ ਗਏ ਬੀਜੇਪੀ ਨੂੰ ਸੱਤਾ 'ਚ ਆਇਆ ਸੈਂਟਰ ਦੇ ਵਿੱਚ, ਔਰ ਲਗਾਤਾਰ ਬੀਜੇਪੀ ਦੀ ਕੋਸ਼ਿਸ਼ ਇਹੀ ਰਹੀ ਹੈ ਕਿ ਸਾਰੀਆਂ ਸ਼ਕਤੀਆਂ ਨੂੰ ਜਿਹੜੀਆਂ ਕਿ ਫੈਡਰਲ ਢਾਂਚੇ ਦੀ ਮਜ਼ਬੂਤ ਇੱਕ ਜੜ੍ਹ ਹੁੰਦੀਆਂ ਨੇ, ਔਰ ਇਹਨਾਂ ਸ਼ਕਤੀਆਂ ਨੂੰ ਆਪਣੇ ਕੰਟਰੋਲ 'ਚ ਕੀਤਾ ਜਾਵੇ, ਚਾਹੇ ਉਹ ਖੇਤੀਬਾੜੀ ਦਾ ਮਸਲਾ ਹੈ। ਤੁਸੀਂ ਦੇਖਿਆ ਹੋਵੇਗਾ ਕਿ ਪਿਛਲੇ ਸਾਲਾਂ ਦੇ ਦੌਰਾਨ ਜਿਹੜੇ ਨਵੇਂ ਕਾਨੂੰਨ ਲਿਆਂਦੇ ਗਏ, ਯਾਨੀ ਕਿ ਖੇਤੀਬਾੜੀ ਦੇ ਕਾਨੂੰਨ ਹੋਣ ਜਾਂ ਮਜ਼ਦੂਰਾਂ ਨੂੰ ਲੈ ਕੇ ਨਵੇਂ ਕਾਨੂੰਨ ਬਣਾਏ ਹੋਣ ਜਾਂ ਬਿਜਲੀ ਨੂੰ ਲੈ ਕੇ ਨਵੇਂ ਕਾਨੂੰਨ ਬਣਾਏ ਹੋਣ ਜਾਂ ਵਾਤਾਵਰਣ ਨੂੰ ਲੈ ਕੇ ਨਵੇਂ ਕਾਨੂੰਨ ਬਣਾਏ ਹੋਣ, ਇਹਨਾਂ ਸਾਰੇ ਕਾਨੂੰਨਾਂ ਦੇ ਵਿੱਚ ਬੀਜੇਪੀ ਦੀ ਕੋਸ਼ਿਸ਼ ਹੈ ਬਣਾਉਣ ਦੀ ਵੱਡਾ ਕਾਰਨ ਕਿ ਬੀਜੇਪੀ ਹਰ ਹਾਲਤ ਦੇ ਵਿੱਚ ਸੈਂਟਰਲਾਈਜ਼ ਕਰਨਾ ਚਾਹੁੰਦੀ ਹੈ। ਚਾਹੇ ਤੁਸੀਂ 370 ਦੀ ਧਾਰਾ ਜਿਹੜੀ ਹੈਗੀ ਹੈ ਤੋੜੀ ਗਈ ਸੀਗੀ ਪਿਛਲੇ ਕੁਝ ਸਾਲ ਪਹਿਲਾਂ, ਆਪਾਂ ਸਾਰੇ ਜਾਣਦੇ ਹਾਂ ਬੜਾ ਰੌਲਾ ਪਿਆ ਸੀ ਉਸ ਵੇਲੇ ਵੀ, ਜਾਂ ਇਸ ਤਰ੍ਹਾਂ ਦੀਆਂ ਹੋਰ ਜਿਹੜੀਆਂ ਨਵੀਆਂ ਧਾਰਾਵਾਂ ਬਣਾਈਆਂ ਜਾ ਰਹੀਆਂ ਨੇ, ਨਵੇਂ ਕਾਨੂੰਨ ਬਣਾਏ ਜਾ ਰਹੇ ਨੇ, ਉਹਦਾ ਮਕਸਦ ਇਹੀ ਹੈ ਕਿ ਭਾਰਤ ਜਿਹੜਾ ਹੈਗਾ ਇੱਕ ਦੇਸ਼ ਇੱਕ ਮੰਡੀ ਇੱਕ ਕਾਨੂੰਨ, ਯਾਨੀ ਕਿ ਆਪਣੇ ਆਪ ਨੂੰ ਸਾਰਾ ਕੁਝ ਜਿਹੜਾ ਹੈਗਾ ਸੈਂਟਰਲਾਈਜ਼ ਕਰਨਾ। ਸੋ ਉਸੇ ਨੀਤੀ ਦੇ ਅਧੀਨ ਇਹ ਜਿਹੜੀ ਨਵੇਂ ਕਾਨੂੰਨ ਲਿਆਂਦੇ ਗਏ ਨੇ, ਨਵੀਆਂ ਪਾਲਿਸੀਆਂ ਬਣਾਈਆਂ ਗਈਆਂ ਨੇ, ਇਹਦਾ ਮਤਲਬ ਇਹੀ ਹੈ ਕਿ ਜਿਹੜੀਆਂ ਸਟੇਟਾਂ ਦੇ ਅਧਿਕਾਰ ਨੇ ਜਾਂ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਪੰਜਾਬ ਦੇ ਅਧਿਕਾਰ ਨੇ ਇਹਨਾਂ ਮਸਲਿਆਂ ਦੇ ਵਿੱਚ, ਖਾਸ ਤੌਰ ਤੇ ਜੇ ਜਿਹੜੇ ਵੀ ਨਵੀਆਂ ਪਾਲਿਸੀਆਂ ਬਣਦੀਆਂ ਨੇ ਜਾਂ ਹਰਿਆਣੇ ਦੇ ਅਧਿਕਾਰ ਨੇ ਜਾਂ ਬਾਕੀ ਸਟੇਟਾਂ ਦੇ ਅਧਿਕਾਰ ਨੇ, ਉਹਨਾਂ ਦੇ ਉੱਤੇ ਡਾਕਾ ਮਾਰਿਆ ਜਾਏ, ਉਹਨਾਂ ਨੂੰ ਖਤਮ ਕੀਤਾ ਜਾਏ, ਔਰ ਸਾਰੀਆਂ ਚੀਜ਼ਾਂ ਨੂੰ ਸੈਂਟਰਲਾਈਜ਼ ਕਰਕੇ ਜਿੱਥੇ ਅਸੀਂ ਚਾਹੁੰਦੇ ਹਾਂ ਉਹ ਸਾਰੀਆਂ ਚੀਜ਼ਾਂ ਕੀਤੀਆਂ ਜਾਣ। ਤੁਸੀਂ ਪਿਛਲੇ ਦਿਨਾਂ ਦੀ ਦੇਖਿਆ ਹੋਏਗਾ ਕਿ ਜੋ ਇਸ ਵੇਲੇ ਜੋ ਨਵੇਂ ਕਾਨੂੰਨ ਪਿਛਲੇ ਦਿਨਾਂ ਦੇ ਵਿੱਚ ਬਣਾਏ ਗਏ ਸੀਗੇ, ਖਾਸ ਤੌਰ ਤੇ BSP ਨੂੰ ਲੈ ਕੇ, ਜੋ BSF ਨੂੰ ਲੈ ਕੇ, ਸੌਰੀ, ਉਹ BSF ਜਿਹੜੀ ਹੈਗੀ ਹੈ ਪੰਜਾਬ ਦੇ ਵਿੱਚ ਲਗਭਗ 50 ਕਿਲੋਮੀਟਰ ਦੇ ਉੱਤੇ ਤੁਸੀਂ ਦੇਖਿਆ ਹੋਏਗਾ ਕਿ ਉਹ ਕਬਜ਼ਾ ਕਰ ਸਕਦੀ ਸੀਗੀ, ਉੱਥੇ ਉਹਨਾਂ ਦਾ ਕੰਟਰੋਲ ਉਹਨਾਂ ਨੂੰ ਦਿੱਤਾ ਗਿਆ ਸੀਗਾ। ਸੋ ਇਸ ਤਰ੍ਹਾਂ ਦੀ ਕਾਰਵਾਈ ਇਹ ਕੀਤੀ ਗਈ ਹੈ। ਸੋ ਪੰਜਾਬ ਦੇ ਉੱਤੇ, ਹਰਿਆਣੇ ਦੇ ਉੱਤੇ, ਜਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਸਾਡਾ ਫੈਡਰਲ ਢਾਂਚਾ ਹੈ ਉਹਦੇ ਉੱਤੇ ਵੱਡਾ ਡਾਕਾ ਹੈ, ਔਰ ਇਹ ਆਪਾਂ ਕਹਿ ਸਕਦੇ ਹਾਂ ਕਿ ਇਹ ਧਾਕੜ ਜਿਹੜੀ ਉਹਦੀ ਪਾਲਿਸੀ ਹੈ ਕੇਂਦਰ ਦੀ ਉਹ ਸਪਸ਼ਟ ਨਜ਼ਰ ਆ ਰਹੀ ਹੈ। ਸੋ ਇਸ ਤੋਂ ਗ੍ਰੇਸ ਕਰਨਾ ਚਾਹੀਦਾ ਹੈ, ਔਰ ਜਿਹੜੀਆਂ ਜੋ ਸਾਡਾ ਸੰਵਿਧਾਨ ਕਹਿੰਦਾ ਹੈ ਕਿ ਸਟੇਟਾਂ ਨੂੰ ਅਧਿਕਾਰ ਮਿਲਣੇ ਚਾਹੀਦੇ, ਚਾਹੇ ਉਹ ਐਜੂਕੇਸ਼ਨ ਦਾ ਅਧਿਕਾਰ ਹੈ, ਚਾਹੇ ਸਾਡੀਆਂ ਆਪਾਂ ਕਹਿ ਸਕਦੇ ਹਾਂ ਕਿ ਵਾਤਾਵਰਣ ਨੂੰ ਲੈ ਕੇ, ਖੇਤੀਬਾੜੀ ਨੂੰ ਲੈ ਕੇ, ਜਾਂ ਹੋਰ ਜਿਹੜੀਆਂ ਸਾਡੀਆਂ ਹੋਰ ਨਿੱਜੀ ਜਿਹੜੀਆਂ ਚੀਜ਼ਾਂ ਨੇ ਆਰਥਿਕਤਾ ਨੂੰ ਲੈ ਕੇ, ਉਹ ਸਟੇਟਾਂ ਦੇ ਵੀ ਅਧਿਕਾਰ ਜਿਹੜੇ ਨੇ ਉਹ ਬਰਾਬਰ ਦੇ ਹੋਣੇ ਚਾਹੀਦੇ ਨੇ। ਸੋ ਇਹ ਇਹਦੇ ਉੱਤੇ ਸਟੇਟਾਂ ਦਾ ਜਿਹੜਾ ਹਨਨ ਹੋ ਰਿਹਾ ਅਧਿਕਾਰਾਂ ਦਾ, ਇਹ ਇੱਕ ਮਾੜੀ ਪਰੰਪਰਾ ਜਿਹੜੀ ਹੈਗੀ ਹੈ ਬੀਜੇਪੀ ਵੱਲੋਂ ਪਾਈ ਜਾ ਰਹੀ ਹੈ, ਕੇਂਦਰ ਸਰਕਾਰ ਵੱਲੋਂ ਪਹਿਲਾਂ ਵੀ ਪਾਈ ਜਾਂਦੀ ਸੀ, ਔਰ ਇਹਦੀ ਕੰਟੀਨਿਊਟੀ ਦੇ ਵਿੱਚ ਇਸ ਨੂੰ ਦੇਖਣ ਦੀ ਲੋੜ ਹੈ।
ਗੁਰਪ੍ਰੀਤ ਜੀ। ਜੀ ਬਿਲਕੁਲ ਕਹਿ ਸਕਦੇ ਹਾਂ ਕਿ ਜਿਹੜੇ ਸਿਆਸੀ ਪਾਰਟੀਆਂ ਦੋਸ਼ ਲਾ ਰਹੀਆਂ ਨੇ ਉਹ ਕਹਿ ਰਹੀਆਂ ਨੇ ਕਿ ਜਿਹੜੀ ਕੇਂਦਰ ਹੈ ਉਹ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰੇ, ਸਿੱਧੇ ਸ਼ਬਦਾਂ ਦੇ ਵਿੱਚ ਜਿਹੇ ਦੋਸ਼ ਲਗਾਏ ਜਾ ਰਹੇ ਨੇ। ਤੇ ਉਧਰ ਗੱਲ ਕਰਾਂਗੇ ਸਿੱਧੂ ਮੂਸੇਵਾਲਾ ਦੀ, ਜਿਸ ਤਰੀਕੇ ਦੇ ਨਾਲ ਹੁਣ ਰਾਜਨੀਤੀ ਵਿੱਚ ਵੀ ਸਰਗਰਮ ਨਜ਼ਰ ਆ ਰਹੇ ਨੇ, ਚੋਣਾਂ ਲੜੀਆਂ ਨੇ ਮਾਨਸੇ ਤੋਂ ਉਹਨਾਂ ਨੇ, ਤਾਂ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਅਕਸਰ ਹੀ ਆਪਣੇ ਗੀਤਾਂ ਦੇ ਵਿੱਚ ਕਿਤੇ ਨਾ ਕਿਤੇ ਅਜਿਹੇ ਸ਼ਬਦ ਵਰਤ ਦਿੱਤੇ ਜਾਂਦੇ ਨੇ ਜਿਸ ਤੋਂ ਬਾਅਦ ਉਹ ਵਿਵਾਦਾਂ 'ਚ ਅਕਸਰ ਘਿਰਦੇ ਵਿਖਾਈ ਦਿੰਦੇ ਨੇ। ਤੇ ਉਧਰ ਸੰਜੂ ਗਾਣੇ ਨੂੰ ਲੈ ਕੇ ਜਿਹੜਾ ਉਹਨਾਂ ਨੇ ਵਕੀਲਾਂ ਬਾਰੇ ਆਪ ਸ਼ਬਦ ਬੋਲੇ ਸੀ, ਉਸ ਤੋਂ ਬਾਅਦ ਉਹਨਾਂ ਨੂੰ ਸਮਨ ਜਾਰੀ ਕੀਤਾ ਗਿਆ ਸੀ ਤੇ ਉਹਨਾਂ ਨੇ ਉਹ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਤੇ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿੱਧੂ ਮੂਸੇਵਾਲੇ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ? ਮੂਸੇਵਾਲੇ ਦੇ ਗਾਣਿਆਂ ਦਾ ਸੰਬੰਧ ਹੈ, ਆਪਾਂ ਸਾਰੇ ਜਾਣਦੇ ਹਾਂ ਕਿ ਜਿੰਨੇ ਵੀ ਉਹਨਾਂ ਦੇ ਗਾਣੇ ਆਉਂਦੇ ਨੇ ਬੇਸ਼ੱਕ ਬਹੁਤ ਪਾਪੂਲਰ ਹੁੰਦੇ ਨੇ, ਪਰ ਉਹਨਾਂ ਗਾਣਿਆਂ ਦਾ ਜਦੋਂ ਫਿਲਮਾਂਕਣ ਦੇਖਦੇ ਆ ਤੁਸੀਂ, ਜਾਂ ਉਹਨਾਂ ਗਾਣਿਆਂ ਦੇ ਵਿੱਚ ਹਥਿਆਰਾਂ ਦਾ ਜੋ ਇਸਤੇਮਾਲ ਕੀਤਾ ਜਾਂਦਾ ਹੈ ਉਹ ਦੇਖਦੇ ਹੋ, ਔਰ ਬਹੁਤ ਸਾਰੀਆਂ ਚਾਹੇ ਉਹਨਾਂ ਦੀ ਵਰਡਿੰਗ ਦੇਖ ਲਿਓ, ਤਾਂ ਉਹਦੇ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਜਿਹੜੇ ਨੇ ਜ਼ਰੂਰ ਖੜੇ ਹੁੰਦੇ ਨੇ। ਔਰ ਖਾਸ ਤੌਰ ਤੇ ਸਾਡੀ ਨਵੀਂ ਪੀੜ੍ਹੀ ਨੂੰ ਜੋ ਸੇਧ ਦੇਣ ਦੀ ਗੱਲ ਹੈ ਕਿ ਨਵੀਂ ਪੀੜ੍ਹੀ ਨੂੰ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਚੰਗਾ ਸੰਗੀਤ ਦਿੱਤਾ ਜਾਏ, ਚੰਗੇ ਸ਼ਬਦ ਦਿੱਤੇ ਜਾਣ, ਚੰਗੇ ਵਰਡਿੰਗ ਉਹਨਾਂ ਦੀ ਗਾਣਿਆਂ ਦੀ ਹੋਵੇ, ਚੰਗਾ ਫਿਲਮਾਂਕਣ ਹੋਵੇ, ਔਰ ਫਿਲਮਾਂਕਣ ਦੇ ਵਿੱਚ ਇੱਦਾਂ ਹਥਿਆਰਾਂ ਦੀ ਕੋਈ ਗੱਲ ਨਾ ਹੋਵੇ, ਨੰਗੇਜ਼ ਦੀ ਕੋਈ ਗੱਲ ਨਾ ਹੋਵੇ, ਤਾਂ ਅਸੀਂ ਸਮਝਾਂਗੇ ਕਿ ਤਾਂ ਇਹ ਕਲਾਕਾਰ ਲੋਕ ਨੇ ਸਮਾਜ ਦੀ ਸੇਵਾ ਕਰਦੇ ਨਜ਼ਰ ਆਉਣਗੇ। ਪਰ ਜਿੱਥੇ ਤੁਸੀਂ ਆਪਾਂ ਪਿਛਲਾ ਇਤਿਹਾਸ ਦੇਖਦੇ ਹਾਂ, ਚਾਹੇ ਸਿੱਧੂ ਮੂਸੇਵਾਲੇ ਦਾ ਹੈ, ਚਾਹੇ ਹੋਰ ਬੜੇ ਸਿੰਗਰ ਨੇ ਜਿਹੜੇ ਕਿ ਨੰਗੇਜ਼ ਨੂੰ ਸਾਡੇ ਸਾਹਮਣੇ ਪਰੋਸ ਰਹੇ ਨੇ, ਹਥਿਆਰਾਂ ਨੂੰ ਸਾਡੇ ਸਾਹਮਣੇ ਪਰੋਸ ਰਹੇ ਨੇ, ਇੱਦਾਂ ਦੇ ਸ਼ਬਦਾਵਲੀ ਨੂੰ ਪਰੋਸ ਰਹੇ ਨੇ ਜਿਹੜੀ ਕਿ ਸ਼ਬਦਾਵਲੀ ਬਹੁਤ ਸਮਾਜ ਦੇ ਲਈ ਘਾਤਕ ਸਿੱਧ ਹੋ ਸਕਦੀ ਹੈ। ਸੋ ਕਹਿਣ ਦਾ ਮਤਲਬ ਹੈ ਕਿ ਇਹ ਗੱਲਾਂ ਜਿਹੜੀਆਂ ਨੇ ਸਾਡੇ ਕਲਾਕਾਰਾਂ ਨੂੰ, ਸਾਹਿਤਕਾਰਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਗਾਇਕਾਂ ਨੂੰ ਸੋਚਣੀਆਂ ਚਾਹੀਦੀਆਂ ਨੇ, ਸਮਾਜ ਬਾਰੇ ਸੋਚਣਾ ਚਾਹੀਦਾ ਹੈ। ਇਹ ਨਹੀਂ ਕਿ ਸਿਰਫ ਪੈਸਾ ਹੀ ਕਮਾਉਣਾ ਹੈ, ਚਾਹੇ ਉਹ ਕਿਵੇਂ ਵੀ ਹੋਵੇ, ਚਾਹੇ ਹਥਿਆਰਾਂ ਨੂੰ ਦਿਖਾ ਕੇ ਹੋ ਜੇ, ਚਾਹੇ ਨੰਗੇਜ਼ ਨੂੰ ਦਿਖਾ ਕੇ ਹੋ ਜੇ, ਇਹ ਪੈਸਾ ਕਮਾਉਣ ਦੀ ਜਿਹੜੀ ਟੈਂਡੈਂਸੀ ਹੈ ਉਹ ਨਹੀਂ ਹੋਣੀ ਚਾਹੀਦੀ, ਸਗੋਂ ਸਮਾਜ ਨੂੰ ਕਲਾਕਾਰ ਕੀ ਸੇਧ ਦੇ ਸਕਦਾ ਹੈ, ਸਮਾਜ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਹੈ, ਸਮਾਜ ਦੀਆਂ ਸਮੱਸਿਆਵਾਂ ਨੂੰ ਕਿਵੇਂ ਪੇਸ਼ ਕਰਨਾ ਹੈ, ਸਮਾਜ ਦੇ ਜਿਹੜਾ ਇੱਕ ਘਿਨੌਣਾ ਪੱਖ ਹੈ ਉਹਨੂੰ ਪੇਸ਼ ਕਰਕੇ ਸਮਾਜ ਨੂੰ ਇੱਕ ਚੰਗਾ ਸੁੰਦਰ ਸਮਾਜ ਬਣਾਉਣ ਦੀਆਂ ਯੋਜਨਾਵਾਂ ਦੇ ਬਾਰੇ ਗੱਲ ਹੋਣੀ ਚਾਹੀਦੀ ਹੈ, ਨਾ ਕਿ ਜਿਹੜਾ ਹੈਗਾ ਇੱਦਾਂ ਦੇ ਹਥਿਆਰਾਂ ਦੇ ਬਾਰੇ, ਜਾਂ ਇੱਦਾਂ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਵਕੀਲਾਂ ਦੇ ਬਾਰੇ, ਅਦਾਲਤਾਂ ਦੇ ਬਾਰੇ ਇੱਦਾਂ ਦੀ ਕੋਈ ਗੱਲ ਕਹਿਣੀ, ਤਾਂ ਕਿ ਸਮਾਜ ਦੇ ਜਿਹੜੇ ਹੈਗੇ ਆ ਮਾੜੇ ਪੱਖ ਦੇ ਉੱਤੇ ਕੋਈ ਇਹਦਾ ਅਸਰ ਪਵੇ, ਇਹ ਨਹੀਂ ਹੋਣਾ ਚਾਹੀਦਾ। ਕਲਾਕਾਰਾਂ ਨੂੰ ਇੱਕ ਚੰਗੇ ਸਮਾਜ ਦੇ ਲਈ ਅਗਰਸਰ ਹੋਣਾ ਚਾਹੀਦਾ ਹੈ। ਗੁਰਪ੍ਰੀਤ ਜੀ, ਜੀ ਬਿਲਕੁਲ, ਕੁੱਲ ਮਿਲਾ ਕੇ ਆ ਸਕਦੇ ਹਾਂ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਜਿਹੜੇ ਸਮਾਜ ਨੂੰ ਸੇਧ ਦੇਣ ਵਾਲੇ ਗੀਤ ਨੇ ਉਹਨਾਂ ਦੀ ਕਮੀ ਜ਼ਰੂਰ ਇਸ ਵਕਤ ਮਹਿਸੂਸ ਹੋ ਰਹੀ ਹੈ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਡਾਕਟਰ ਸਾਹਿਬ ਇਸ ਪ੍ਰੋਗਰਾਮ ਦੇ ਵਿੱਚ ਕੀਮਤੀ ਸਮਾਂ ਦੇਣ ਦੇ ਲਈ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ। ਤਾਂ ਸਾਡੇ ਨਾਲ ਸਨ ਡਾਕਟਰ ਭੀਮਿੰਦਰ ਸਿੰਘ, ਜਿਨ੍ਹਾਂ ਨੇ ਹੁਣ ਤੱਕ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਸਿਆਸੀ ਮਾਹੌਲ ਨਜ਼ਰ ਆ ਰਿਹਾ ਹੈ, ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਨਤੀਜੇ ਆ ਸਕਦੇ ਨੇ, ਕੀ ਅਸਾਰ ਨੇ, ਉਸ ਨੂੰ ਲੈ ਕੇ ਚਰਚਾ ਕੀਤੀ ਹੈ। ਤੇ ਖਾਸ ਤੌਰ ਤੇ ਜਿਸ ਤਰ੍ਹਾਂ ਰੂਸ ਦੇ ਵੱਲੋਂ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ ਯੂਕਰੇਨ ਦੇ ਉੱਤੇ, ਉਸ ਸਥਿਤੀ ਨੂੰ ਵੀ ਸਪਸ਼ਟ ਕੀਤਾ ਹੈ, ਤੇ ਇਸ ਦਾ ਦੇਸ਼ ਦੀ ਆਰਥਿਕਤਾ ਦੇ ਉੱਤੇ ਕੀ ਅਸਰ ਪੈਂਦਾ ਵਿਖਾਈ ਦੇਵੇਗਾ, ਉਸ ਬਾਰੇ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ ਹੈ। ਤਾਂ ਖਬਰ ਸਵੇਰ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ, ਲਗਾਤਾਰ ਜੁੜੇ ਰਹੋ ਸਾਡੇ ਨਾਲ, ਦਿਓ ਇਜਾਜ਼ਤ, ਧੰਨਵਾਦ।